ਕੈਸਟਰ ਨੂੰ ਭਜਾਇਆ ਜਿਹੜਾ ਸਿੱਧੂ ਮੂਸੇਵਾਲੇ ਦੇ ਕਦਰ ਕਰਦੇ ਜਿਹੜਾ ਜ਼ਿੰਮੇਵਾਰ ਸੀ ਉਹਨੂੰ ਭਜਾਉਣ ਵਾਲਾ ਬੰਦਾ ਤੁਸੀਂ ਜਾਣਦੇ ਸੀ ਇੰਚਾਰਜ ਮਾਨਸਾ ਦੀ ਜ਼ਮਾਨਤ ਹੋ ਗਈ ਇਹ ਗੱਲ ਮੇਰੀ ਯਾਦ ਰੱਖਿਓ ਉਹ ਬਹਾਲ ਵੀ ਹੋਊਗਾ ਤੇ ਹੋ ਸਕਦਾ ਉਹ ਇੰਚਾਰਜ ਲੱਗੇ ਕਿਤੇ ਜਾਂ ਉਹਦੀ ਪ੍ਰਮੋਸ਼ਨ ਕਰਕੇ ਉਹਨੂੰ ਡੀਐਸਪੀ ਬਣਾ ਦਿੱਤਾ ਜਾਵੇ ਕਿਉਂਕਿ ਇਹ ਕੰਮ ਬਾਦਲ ਵੀ ਕਰਦਾ ਰਿਹਾ ਜਿੰਨਾ ਪੁਲਿਸ ਮੈਂ ਕਹਿੰਦਾ ਪੰਜੇ ਉਂਗਲਾਂ ਕੋਈ ਨਹੀਂ ਹੁੰਦੀ ਤੇ ਸਾਰੀ ਪੁਲਿਸ ਇੱਕੋ ਜਿਹੀ ਨਹੀਂ ਹੁੰਦੀ ਬਥੇਰੇ ਚੰਗੇ ਅਫਸਰ ਵੀ ਬੈਠੇ ਆ ਚੰਗੇ ਨੌਜਵਾਨ ਮੁੰਡੇ ਭਰਤੀ ਹੋਏ ਚੰਗੀ ਸੋਚ ਰੱਖਦੇ ਆ ਚੰਗੀ ਸਮਝ ਰੱਖਦੇ ਆ ਉਹਨਾਂ ਨੂੰ ਪਤਾ ਆਪਣੇ ਪੰਜਾਬ ਦਾ ਦਰਦ ਸਮਝਦੇ ਆਪਣੀ ਕੌਮ ਦਾ ਦਰਦ ਸਮਝਦੇ ਆ ਜਿਨ੍ਹਾਂ ਨੇ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ ਸੀ ਉਹ ਵੀ ਪੁਲਿਸ ਸੀ ਤੇ ਜਿਨ੍ਹਾਂ ਨੇ ਨੌਜਵਾਨ ਮਟਿਆਰਾਂ ਕੁੜੀਆਂ ਨੂੰ ਥਾਣਾ 'ਚ ਨੰਗੀਆਂ ਕਰਕੇ ਨੂੰਹ ਦੇ ਉੱਤੇ ਸਹੁਰਾ ਤੇ ਭੈਣ ਦੇ ਉੱਤੇ ਭਰਾ ਪਾਇਆ ਸੀ ਉਹ ਵੀ ਪੁਲਿਸ ਸੀ ਜਿਨ੍ਹਾਂ ਨੇ ਸਾਡੇ ਦੁੱਧ ਚੁੰਦੇ ਜਵਾਕ ਬੱਚੜਾਂ ਨੇ ਮਾਰੇ ਸੀ ਗਲ ਮਰੋੜ ਮਰੋੜ ਕੇ ਉਹ ਵੀ ਪੁਲਿਸ ਸੀ ਅਸੀਂ ਇਹ ਮੰਨਦੇ ਹਾਂ ਕਿ ਉਹ ਵੀ ਸਾਡੇ ਚੋਂ ਆ ਇਸੇ ਸਮਾਜ ਚੋਂ ਗਏ ਆ ਪਰ ਮੈਂ ਹੁਣ ਦੇਖ ਰਿਹਾ ਇੱਕ ਹੋਰ ਕਹਾਣੀ ਇੱਕ ਰਿਟਾਇਰ ਪੁਲਿਸ ਵਾਲਾ ਉਹ ਲਗਾਤਾਰ ਇੱਕ ਰਾਪੇ ਗੰਢਾ ਕਰ ਰਿਹਾ ਉਹ ਬੋਲ ਰਿਹਾ ਉਹਦੇ ਬਾਰੇ ਬੜੀ ਧਿਆਨ ਨਾਲ ਗੱਲ ਸੁਣ ਲਿਓ ਅੱਜ ਕੱਲ੍ਹ ਨਾ ਜੇ ਰਿਟਾਇਰ ਕੋਈ ਆਈ ਪੀ ਐਸ ਹੁੰਦੇ ਆ ਰਿਟਾਇਰਡ ਆਈ ਐਸ ਹੁੰਦੇ ਆ ਕੋਈ ਪੁਲਿਸ ਮਹਿਕਮਾ ਚੋਂ ਛੋਟੇ ਅਹੁਦਿਆਂ ਤੋਂ ਰਿਟਾਇਰ ਹੋਏ ਆ ਕੋਈ ਹੋਰ ਮਹਿਕਮਿਆਂ 'ਚ ਰਿਟਾਇਰ ਹੋਏ ਆ ਉਹਨਾਂ ਨੂੰ ਪੰਜਾਬ ਦਾ ਦਰਦ ਬੜਾ ਜਾਗਿਆ ਇੱਕ 72-73 ਸਾਲ ਦਾ ਆਈ ਐਸ ਰਿਟਾਇਰਡ ਉਹਨੂੰ ਅਸੀਂ ਮਿਲਣ ਗਏ ਉਹ ਬੜੀਆਂ ਪੰਜਾਬ ਦੀਆਂ ਅੱਜ ਕੱਲ੍ਹ ਗੱਲਾਂ ਕਰਦਾ ਹੈ ਮੈਂ ਕਿਹਾ ਜੀ ਕਿੰਨੇ ਸਾਲ ਸਿਸਟਮ ਦਾ ਹਿੱਸਾ ਰਹੇ ਹੋ ਕਹਿੰਦਾ 38 ਸਾਲ ਮੈਂ ਕਿਹਾ 38 ਸਾਲ ਪੰਜਾਬ ਚੇਤੇ ਨਹੀਂ ਆਇਆ ਉਸੇ ਸਿਸਟਮ ਦਾ ਹਿੱਸਾ ਰਹਿ ਕੇ ਸਰਕਾਰਾਂ ਦੇ ਹੱਥ ਠੋਕੇ ਬਣ ਕੇ ਲੋਕਾਂ ਤੇ ਜ਼ੁਲਮ ਕਰਦੇ ਰਹੇ ਹੋ ਉਹੀ ਕੁਛ ਕਰਦੇ ਰਹੇ ਜੋ ਸਿਸਟਮ ਕਰਦਾ ਹੈ ਅੱਜ ਰਿਟਾਇਰ ਹੋ ਕੇ ਸਾਰੀਆਂ ਸੁੱਖ ਸਹੂਲਤਾਂ ਮਾਣ ਲਈਆਂ ਆਪਣੀ ਸਾਰੀ ਨੌਕਰੀ ਵੀ ਉਹ ਸਿਸਟਮ ਤੇ ਰਹਿ ਕੇ ਕੱਢ ਲਈ ਅੱਜ ਪੰਜਾਬ ਦੇ ਉੱਤੇ ਆ ਗਿਆ ਹੁਣ ਇੱਕ ਪੁਲਿਸ ਵਾਲਿਆਂ ਦਾ ਗਰੁੱਪ ਬਣਾਇਆ ਹੋਇਆ ਇਹ ਧਿਆਨ ਦਿਓ ਜਦੋਂ ਕੋਈ ਬੰਦਾ ਕਿਸੇ ਮਹਿਕਮੇ 'ਚ ਰਿਟਾਇਰ ਹੁੰਦਾ ਇੱਕ ਤਰੀਕਾ ਹੈ ਕਿ ਪੂਰੀ ਪਲੈਨਿੰਗ ਹੈ ਇਹ ਸਰਕਾਰਾਂ ਦੇ ਹਰ ਕਿਤੇ ਬੰਦੇ ਨੇ ਏਜੰਸੀਆਂ ਦੇ ਸਟੇਟ ਦੇ ਹਰ ਕਿਤੇ ਬੰਦੇ ਹੁੰਦੇ ਨੇ ਕਿ ਤੁਸੀਂ ਪਹਿਲਾਂ ਸਾਡੇ ਖਿਲਾਫ ਸਰਕਾਰਾਂ ਦੇ ਖਿਲਾਫ ਸਿਸਟਮ ਦੇ ਖਿਲਾਫ ਲੱਜ ਕੇ ਬੋਲੋ ਲੋਕ ਤੁਹਾਨੂੰ ਕਹਿਣ ਵੀ ਬੜਾ ਕਮਾਲ ਦਾ ਬੰਦਾ ਬੜਾ ਘੈਂਟ ਬੰਦਾ ਆਪਣੀ ਪੁਲਿਸ ਦੇ ਖਿਲਾਫ ਬੋਲ ਰਿਹਾ ਆਪਣੇ ਮਹਿਕਮੇ ਦੇ ਖਿਲਾਫ ਬੋਲ ਰਿਹਾ ਲੱਗਦਾ ਹਰ ਬੰਦੇ ਨੂੰ ਇਹ ਲੱਗਦਾ ਕਿ ਯਾਰ ਇਹ ਬੰਦਾ ਬੜਾ ਦਲੇਰ ਹੈ ਬੜੀ ਜੁੱਤ ਵਾਲਾ ਬੰਦਾ ਇਹ ਤਾਂ ਆਪਦੀ ਪੁਲਿਸ ਨੂੰ ਨਹੀਂ ਬਖਸ਼ ਰਿਹਾ ਤਾਂ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਵਾਰੀ ਘਰ ਕਰੇ ਤੁਹਾਡੀ ਗੱਲ ਤੁਹਾਡਾ ਚਿਹਰਾ ਮੋਹਰਾ ਤੁਹਾਡਾ ਰੁਤਬਾ ਤੁਹਾਡਾ ਨਾਮ ਜਦੋਂ ਲੋਕਾਂ ਦੇ ਵਿੱਚ ਸਥਾਪਿਤ ਹੋ ਗਏ ਕਿ ਹਾਂ ਬੰਦਾ ਬਹੁਤ ਵਧੀਆ ਬੰਦਾ ਇਹ ਤਾਂ ਲੋਕਾਂ ਨਾਲ ਖੜਦਾ ਹੈ ਇਹਦਾ ਪੁਲਿਸ ਦੇ ਖਿਲਾਫ ਬੋਲਦਾ ਹੈ ਉਸ ਤੋਂ ਬਾਅਦ ਉਹਨਾਂ ਬੰਦਿਆਂ ਨੂੰ ਜਿਹੜੇ ਪੰਜਾਬ ਲਈ ਲੜ ਰਹੇ ਨੇ ਜਿਹੜੇ ਹੱਕਾਂ ਦੀ ਗੱਲ ਕਰਦੇ ਆ ਉਹਨਾਂ ਦੇ ਖਿਲਾਫ ਕਿਵੇਂ ਵਰਤਣਾ ਇਹ ਫਿਰ ਉੱਤੋਂ ਇਹਨਾਂ ਨੂੰ ਇਸ਼ਾਰੇ ਹੋ ਜਾਂਦੇ ਆ ਵੀ ਲੈ ਆਹ ਬੰਦਾ ਹੁਣ ਸਰਕਾਰ ਦੀਆਂ ਕਾਲੀਆਂ ਕਰਤੂਤਾਂ ਜਗਜਾਹ ਕਰਦਾ ਆਹ ਬੰਦਾ ਸਰਕਾਰ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰਦਾ ਇਹ ਬੰਦਾ ਹੁਣ ਰਗੜਦਾ ਇਹਦੇ ਖਿਲਾਫ ਬੋਲਦਾ ਇਹ ਉਹ ਸਿਸਟਮ ਦਾ ਹਿੱਸਾ ਰਹੇ ਲੋਕ ਨੇ ਮੈਂ ਨਾ ਪੁਲਿਸਾਂ ਨੂੰ ਪੁੱਛਣਾ ਚਾਹੁੰਦਾ ਤੂੰ ਅੱਜ ਮੀਡੀਆ 'ਚ ਜਾ ਕੇ ਰਿਟਾਇਰ ਹੋ ਕੇ ਬੋਲਣ ਲੱਗ ਗਿਆ ਤੂੰ ਕੈ ਸਾਲ 20 ਸਾਲ 25 ਸਾਲ 30 ਸਾਲ ਨੌਕਰੀ ਕੀਤੀ ਹੋਣੀ ਹੈ ਕਿਤੇ ਮੀਡੀਆ 'ਤੇ ਨਹੀਂ ਆਇਆ ਕਿਸੇ ਪੱਤਰਕਾਰ ਕੋਲ ਨਹੀਂ ਆਇਆ ਉਦੋਂ ਨੇ ਤੈਨੂੰ ਪਤਾ ਲੱਗਾ ਵੀ ਪੁਲਿਸ ਕੀ ਕਰੀ ਜਾਂਦੀ ਹੈ ਤੂੰ ਕਹਿੰਦਾ ਕਿ ਮੈਂ ਉਸ ਸਮੇਂ ਖਾੜਕੂਬਾਦ ਦੇ ਦੌਰਾਨ ਨੌਕਰੀ ਕੀਤੀ ਹੈ ਤੇ ਉਦੋਂ ਦਾ ਫਿਰ ਬਹੁਤ ਜਵਾਬੀ ਦਾ ਘਾਣ ਹੋਇਆ ਤੂੰ ਖੇਤ ਮੋਟਰ ਦੇ ਪਾਣੀ ਲਾਉਣ ਗਿਆ ਚੱਕ ਕੇ ਮਾਰਤਾ ਤੂੰ ਰਿਸ਼ਤੇਦਾਰੀ 'ਚ ਗਿਆ ਚੱਕ ਕੇ ਮਾਰਤਾ ਪਰਿਵਾਰਾਂ ਦੇ ਪਰਿਵਾਰ ਖਪਾਤੇ ਸਾਡੀਆਂ ਬਜ਼ੁਰਗ ਔਰਤਾਂ ਤੱਕ ਦੇ ਮੁਕਾਬਲੇ ਬਣਾਤੇ ਉਦੋਂ ਨੀ ਨਰਿੰਦਰ ਦਰਦ ਉੱਠਿਆ ਤੇਰੀ ਸੱਚਾਈ ਤੇਰੀ ਗੈਰਤ ਬੋਲੀ ਤੂੰ ਅੱਜ ਆਪਣੇ ਆਪ ਨੂੰ ਬੜਾ ਗੈਰਤਮੰਦ ਮੰਨਦਾ ਉੱਤੇ ਵੀ ਫਿਰ ਤੂੰ ਬੋਲ ਪਿਆ ਭਾਈ ਆਹ ਕੀ ਕਰਿਆ ਮੀਡੀਆ 'ਚ ਆ ਗੱਲ ਕਰਦਾ ਨਾ ਆਹ ਤੇਰੇ ਸੁਮੇਸ਼ ਸੈਣੀ ਵਰਗਿਆਂ ਨੇ ਸਾਡੀ ਕਿੰਨੀ ਜਵਾਨੀ ਖਪਾਈ ਆ ਉਦੋਂ ਤੂੰ ਉਸੇ ਮਹਿਕਮੇ ਦਾ ਹਿੱਸਾ ਸੀ ਉਹੀ ਤੂੰ ਪੁਲਿਸ ਵਾਲਾ ਸੀ ਉਦੋਂ ਤੇਰੇ ਸਾਹਮਣੇ ਸੈਣੀ ਇਹ ਕੰਮ ਕਰ ਰਿਹਾ ਸੀ ਹੋਰ ਪੁਲਿਸ ਵਾਲੇ ਬੁੱਚੜੇ ਕੰਮ ਕਰ ਰਹੇ ਸੀ ਤੂੰ ਉਦੋਂ ਨਹੀਂ ਬੋਲ ਗਿਆ ਸੋ ਇਸ ਕਹਾਣੀ ਨੂੰ ਸਮਝਿਆ ਕਰੋ ਕਿ ਇਹ ਬੰਦੇ ਸਰਕਾਰਾਂ ਦੇ ਏਜੰਸੀਆਂ ਦੇ ਛੱਡੇ ਹੋਏ ਬੰਦੇ ਨੇ ਜਿਹੜੇ ਇੱਕ ਵਾਰੀ ਲੋਕਾਂ ਦੇ ਪਹਿਲਾਂ ਦਿਲਾਂ ਦੇ ਘਰ ਕਰਦੇ ਆ
ਉਹਨਾਂ ਦੇ ਹਰਮਨ ਪਿਆਰੇ ਬਣਦੇ ਆ, ਫਿਰ ਉਹ ਜਿਹੜੇ ਬੰਦਿਆਂ ਦੇ ਖਿਲਾਫ ਸਰਕਾਰ ਬੁਲਾਉਣਾ ਚਾਹੁੰਦੀ ਹੈ ਵੀ ਆਹ ਬੰਦੇ ਪੰਜਾਬ ਦੇ ਹੱਕ ਦੀ ਗੱਲ ਕਰਦੇ ਆ ਸਾਡੇ ਉਲਟ ਜਾਂਦੇ ਆ, ਉਹਨਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਦੇ ਆ, ਇੱਕ ਮਾਹੌਲ ਪੈਦਾ ਕਰਦੇ ਆ। ਅਗਲੀ ਗੱਲ ਮੈਂ ਭਾਨੇ ਦੀ ਕਰਦਾ, ਦੇਖੋ ਭਾਨਾ ਜਿੱਥੇ ਭਾਨਾ ਗਲਤ ਆ ਗਲਤ ਕਹਾਂਗੇ, ਸਾਡੀ ਉਹ ਆਦਤ ਨਹੀਂ ਹੈਗੀ ਵੀ ਆਪਦੀਆਂ ਕਾਸ਼ੇ ਦੂਜੇ ਦੀਆਂ ਹੱਥ, ਜਿੱਥੇ ਭਾਂਜੇ ਨੇ ਸ਼ਬਦਾਂ ਦਾ ਕੋਈ ਗਲਤ ਇਸਤੇਮਾਲ ਕੀਤਾ ਉਹਦੀ ਨਿਖੇਧੀ ਵੀ ਕਰਦੇ ਆ। ਜੇ ਭਾਨਾ ਗਲਤ ਬੋਲਿਆ, ਮੈਂ ਮੇਰਾ ਮਿੱਤਰ ਆ ਭਾਨਾ, ਬਹੁਤ ਵਾਰੀ ਸਮਝਾਇਆ, ਹਜ਼ਾਰ ਵਾਰੀ ਸਮਝਾਇਆ ਮੈਂ ਭਾਨੇ, ਤੂੰ ਭਾਵਕ ਹੋ ਜਾਂਦਾ ਬੋਲਦਾ ਬੋਲਦਾ, ਪਤਾ ਨਹੀਂ ਫਿਰ ਦਿਮਾਗ ਦੇ ਵਿੱਚ ਤੇਰੇ ਪਤਾ ਨਹੀਂ ਕੀ ਚੜ੍ਹਦੀ ਆ, ਤੂੰ ਗਾਹਾਂ ਦੀ ਗਾਹਾਂ ਵੱਧਦਾ ਜਾਂਦਾ, ਮੇਰਾ ਵੀਰ ਸ਼ਬਦਾਂ ਦੇ ਉੱਤੇ ਆਪਣਾ ਕਾਬੂ ਰੱਖਿਆ। ਜੇ ਉਹਨੇ ਬੋਲਿਆ ਸੀ ਤਾਂ ਪ੍ਰਸ਼ਾਸਨ SSP ਕੋ DSP ਬੁਲਾ ਕੇ ਸਮਝਾ ਦਿੰਦਾ, ਭਾਈ ਭਾਨਿਆ ਆਹ ਤੇਰੀ ਗਲਤੀ ਹੈ, ਗਾਹਾਂ ਨੂੰ ਪਿਸ਼ਕੈਸ ਲੈਂਦੇ, ਫਿਰ ਨਾ ਸੁਧਰਦਾ, ਚੱਲ ਜੇ ਪੁਲਿਸ ਕਾਰਵਾਈ ਕਰਨਾ ਚਾਹੁੰਦੀ ਹੈ ਤਾਂ ਪੁਲਿਸ ਜੋ ਉਹਨੇ ਬੋਲਿਆ ਉਸ ਏਸ ਆਈ ਨੂੰ ਉਹ ਕਾਰਵਾਈ ਕਰ ਦੂੰਗੀ। ਹੁਣ ਜਿਹੜਾ SC ST ਐਕਟ ਲਾਉਣ ਦਾ ਮਕਸਦ ਇਹ ਹੈ ਵੀ ਇਹਦੀ ਜ਼ਮਾਨਤ ਨਾ ਹੋਵੇ, ਦੂਜੀਆਂ ਧਾਰਾਵਾਂ 'ਚ ਜ਼ਮਾਨਤ ਹੁੰਦੀ ਸੀ, ਫਿਰ ਭਾਨੇ ਨੇ ਬੋਲਿਆ ਵੀ ਜਿਹੜਾ ASI ਉਹਨੇ 2000 ਰੁਪਇਆ ਮੈਥੋਂ ਲਿਆ ਉਹਦਾ ਹੀ ਪਰਚਾ ਦਿਓ, ਉਹਦੇ ਭਰਾ ਤੇ ਪਰਚਾ ਕਹਾਂ। ਕਾਰਨ ਕੀ ਹੈ? ਇੱਥੇ ਉਹ ਸਾਰੀਆਂ ਆਵਾਜ਼ਾਂ ਦੱਬੀਆਂ ਜਾਣਗੀਆਂ, ਮਾਰੀਆਂ ਜਾਣਗੀਆਂ, ਜੇਲ੍ਹਾਂ ਸੁੱਟੀਆਂ ਜਾਣਗੀਆਂ, ਜਿਹੜੀਆਂ ਆਵਾਜ਼ਾਂ ਅੱਜ ਪੰਜਾਬ ਦੇ ਲੋਕਾਂ ਨੂੰ ਜਗਾਉਂਦੀਆਂ ਨੇ, ਲਾਮਬੰਦ ਕਰਦੀਆਂ ਨੇ। ਇਸ ਮੁਲਕ ਦਾ ਵਰਤਾਰਾ ਦੇਖੋ, ਆਪਣੇ ਭਾਈ ਗੁਰਸ਼ਰਨ ਸਿੰਘ ਜੀ ਹੁੰਦੇ ਸੀ, ਭਾਈ ਬੰਨਾ ਜੀ ਕਰਕੇ ਮਸ਼ਹੂਰ ਸੀ, ਤੁਸੀਂ ਉਹਨਾਂ ਦੇ ਨਾਟਕ ਦੇਖੇ ਹੋਣੇ ਆ, ਉਹਨਾਂ ਨੇ ਸਾਰੀ ਉਮਰ ਆਪਣੀ ਲੋਕਾਂ ਦੇ ਲੇਖੇ ਲਾਈ, ਲੋਕਾਂ ਨੂੰ ਜਗਾਉਣ ਖਾਤਰ। ਉਹਦੀ ਇੱਕ ਕੁੜੀ ਹੈ, ਦਿੱਲੀ ਰਹਿੰਦੀ ਹੈ, ਕੱਲ ਉਹਨੂੰ ED ਨੇ 8 ਘੰਟੇ ਬਿਠਾ ਕੇ ਉਹਦੀ ਪੁੱਛਗਿੱਛ ਕੀਤੀ ਹੈ। ਪੁੱਛਿਆ ਕੀ ਹੈ ਵੀ ਤੂੰ ਆਹ ਬਿਆਨ ਕਿਉਂ ਦਿੱਤਾ, ਤੂੰ ਆਹ ਬਿਆਨ ਕਿਉਂ ਦਿੱਤਾ, ਪੈਸਿਆਂ ਦੀ ਪੁੱਛਗਿਜ਼ਛ ਨਹੀਂ, ਕੋਈ ਹੋਰ ਹਿਸਾਬ ਕਿਤਾਬ ਦੀ ਪੁੱਛਗਿੱਛ ਨਹੀਂ, ਇਹੀ ਪੁੱਛਿਆ ਵੀ ਤੂੰ ਮੋਦੀ ਦੇ ਖਿਲਾਫ਼ ਆਹ ਬਿਆਨ ਹੈ, ਤੇਰਾ BJP ਦੇ ਖਿਲਾਫ਼ ਆਹ ਬਿਆਨ ਆ। ਉਹ ਕੁੜੀ ਬੜੀ ਦਲੇਰ ਆ, ਉਹਦੇ ਪਿਓ ਨੂੰ ਬੜੀ ਨਿਡਰ ਕੁੜੀ ਹੈ, ਉਹਨੇ ਕਿਸਾਨੀ ਅੰਦੋਲਨ ਤੋਂ ਲੈ ਕੇ ਉਦੋਂ ਪਹਿਲਾਂ ਤੋਂ ਲੈ ਕੇ ਅੱਜ ਤੱਕ ਉਹ ਆਪਣੇ ਲੋਕਾਂ ਨੂੰ ਜਗਾਉਂਦੀ ਆ ਰਹੀ ਹੈ, ਲਾਭਬੰਦ ਕਰਦੀ ਆ ਰਹੀ ਹੈ। ਇਹ ਦੇਸ਼ ਅੰਦਰ ਵੀ ਇਹੀ ਵਾਪਰ ਰਿਹਾ ਕਿ ਜਿਹੜਾ ਬੰਦਾ ਕੋਈ ਪ੍ਰੋਫੈਸਰ ਆ, ਕੋਈ ਵਕੀਲ ਆ, ਕੋਈ ਪੱਤਰਕਾਰ ਹੈ, ਕੋਈ ਇਸ ਤਰ੍ਹਾਂ ਦਾ ਬੰਦਾ ਜਿਹੜਾ ਆਪਣੇ ਲੋਕਾਂ ਨੂੰ ਜਗਾਉਂਦਾ ਹੈ, ਉਹਨੂੰ ਚੱਕ ਕੇ ED ਨੂੰ, CBI ਨੂੰ, ਉਹਦੇ UAPA ਲਾ ਕੇ, ਕਿੰਨੇ ਇਸ ਭਾਰਤ ਦੇ ਅੰਦਰ ਬੰਦੇ ਇਹੋ ਜਿਹੇ ਬੈਠੇ ਨੇ UAPA ਦੇ ਅਧੀਨ, ਉਹਨਾਂ ਨੇ ਕੋਈ ਹਥਿਆਰ ਨਹੀਂ ਚੱਕਿਆ, ਉਹਨਾਂ ਨੇ ਗੱਲਾਂ ਨਾਲ ਆਪਣੇ ਲੋਕਾਂ ਨੂੰ ਜਗਾਇਆ, ਸੇਧ ਦਿੱਤੀ ਹੈ। ਸੋ ਇਹ ਜਿਹੜਾ ਵਰਤਾਰਾ ਹੋ ਰਿਹਾ ਭਾਰਤ ਦੇ ਅੰਦਰ, ਉਦੋਂ ਮੋਦੀ ਲੱਗਿਆ ਹੋਇਆ, ਆਪਣੀਆਂ ਜਿੰਨੀਆਂ ਉਹਦੀਆਂ ਏਜੰਸੀਆਂ ਨੇ, ED, CBI ਹੋਰ ਸਾਰਾ ਨੂੰ ਕਵਰ ਪਾਇਆ ਹੋਇਆ ਉਹਨਾਂ ਲੋਕਾਂ ਦੇ, ਪੰਜਾਬ ਕਿਸਾਨ ਦੇ ਕੰਮ ਸ਼ੁਰੂ ਕਰਤਾ। ਆਹ ਦੇਖੋ ਕਿੰਨੇ ਪੱਤਰਕਾਰਾਂ ਦੇ ਪਰਚੇ, ਕਿੰਨੇ ਚੈਨਲ ਬੰਦ, ਉੱਥੋਂ ਫੋਨ ਆਉਂਦਾ ਭਾਂਸਾਂ ਦੇ ਕੋਠੀ ਚੋਂ ਚੈਨਲ ਵਾਲਿਆਂ ਨੂੰ ਕਿ ਦੱਸ ਕਿਵੇਂ ਕਰਨੀ ਹੈ, ਸਾਡੇ ਮੁਤਾਬਕ ਚੱਲਣਾ ਹੈ, ਚੈਨਲ ਬੰਦ ਕਰਾਉਣਾ, ਉਦੋਂ ਬਾਅਦ ਪਰਚਾ ਪਵਾਉਣਾ। ਸੋ ਇਹ ਜਿਹੜੀਆਂ ਗੱਲਾਂ ਕਰਦੇ ਸੀ ਯਾਰ, ਆਹ ਭਾਂਸਿਓ ਕਹਿੰਦਾ ਹੁੰਦਾ ਸੀ ਨਾ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ, ਅਸੀਂ ਲੋਕਾਂ ਨੂੰ ਸਵਾਲ ਕਰਨ ਵਾਲੇ ਬਣਾਇਆ ਲੀਡਰਾਂ ਦੇ ਅੱਗੇ, ਅੱਜ ਉਹ ਕੀ ਕਰ ਰਿਹਾ? ਅੱਜ ਜਾਂ ਤਾਂ ਸ਼ਬਦਾਵਲੀ ਦੀ ਗੱਲ ਕਰਕੇ ਇਹੀ ਭਾਂਸਿਓ ਕਦੇ ਕੈਪਟਨ ਅਮਰਿੰਦਰ ਸਿੰਘ ਬਾਰੇ ਕੀ ਬੋਲਦਾ ਹੁੰਦਾ ਸੀ ਕਿ ਯਾਸ਼ ਹੈ, ਫਲਾਨਾ ਹੈ, ਆਸ਼ਕ ਹੈ, ਭਰੂਸਾ ਰੱਖੀ ਬੈਠਾ, ਇੱਕ ਕਿੱਕਲੀ ਜੀ ਪਾਉਂਦਾ ਹੁੰਦਾ ਸੀ, ਕਿੱਕਲੀ ਕਲੀਰ ਦੀ, ਪੱਗ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ ਬਣਾਉਂਦਾ ਹੁੰਦਾ ਸੀ ਨਾ। ਇਹ ਕਿੱਥੋਂ ਤੱਕ ਗਿਆ? ਪਰ ਮਾਵਾਂ ਬੈਠੀਆਂ, ਭੈਣਾਂ ਬੈਠੀਆਂ, ਮੈਂ ਵਰਤਮਾਨ ਚਾਹੁੰਦਾ, ਇੱਕ ਗੱਡੀ ਤੇ ਤੁਸੀਂ ਦੇਖਿਆ ਹੋਣਾ ਖੜੇ ਲੋਕਾਂ ਨੂੰ ਕਿਵੇਂ ਆਪਣੀ ਬਾਹ ਇਸ਼ਾਰਾ ਕਰਦਾ ਸੀ। ਤੇ ਉਹ ਜਿਹੜਾ ਇੱਥੇ ਇੱਕ ਮੁੰਡਾ ਧੂਰੀ ਵਾਲਾ MLA ਹੈ ਗੋਲਡੀ, ਉਹਦੇ ਘਰ ਵਾਲੀ ਨੂੰ ਬਜ਼ੁਰਗ ਨੇ ਕਿੰਨਾ ਪੁੱਠਾ ਬੋਲਿਆ ਸੀ, ਤੇ ਇਸੇ ਭਗਵੰਤ ਨੇ ਉਹਨੂੰ ਸਟੇਜ ਤੇ ਖੜਾ ਕੇ ਗਲ ਚ ਹਾਰ ਪਾ ਕੇ ਸਨਮਾਨਿਤ ਕੀਤਾ ਸੀ ਬੁਲਟ ਮੋਟਰਸਾਈਕਲ ਦੇ। ਤੇ ਜਿਹੜੇ ਅੱਜ ਕਹਿੰਦੇ ਆ ਕਿ ਇਹ ਸ਼ਬਦ ਐਂ ਬੋਲਦੇ, ਹਾਲੇ ਲੋਕ ਤਾਂ ਬੋਲੇ ਹੀ ਨਹੀਂ, ਜੋਦਰੇ ਖਿਲਾਫ਼ ਕੀ ਬੋਲੇ ਆ, ਜਿਹੜੇ ਭਰਾਵੋ ਇਹ ਹਰ ਉਸ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੋਣੀ ਆ। ਤੁਹਾਨੂੰ ਇਹੀ ਅਪੀਲ ਹੈ ਕਿ ਪਹਿਲੀ ਗੱਲ ਦਾ ਧੰਨਵਾਦ ਤੁਹਾਡਾ, ਰਾਤ ਅਸੀਂ ਘਰੇ ਆਏ ਇੱਥੇ ਭਾਨੇ ਦੇ ਬਾਪੂ ਬਲਗੌਰ ਸਾਹਿਬ ਤੇ, ਅਸੀਂ ਅਪੀਲ ਕੀਤੀ ਲੋਕਾਂ ਨੂੰ 9:30 ਦਾ ਟਾਈਮ ਹੋਣਾ, 9:30 ਰਾਤ ਨੂੰ ਟਾਈਮ ਤੇ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਵੱਡੀ ਗਿਣਤੀ ਅੱਜ ਪਹੁੰਚੇ ਹੋ। ਦੇਖੋ ਆਪਾਂ ਇਹ ਸੰਘਰਸ਼ ਇੱਥੇ ਨਹੀਂ ਛੱਡਣਾ, ਇਹ ਇੱਥੋਂ ਇੱਕ ਸੰਘਰਸ਼ ਦੀ ਇੱਕ ਆਪਾਂ ਸ਼ੁਰੂਆਤ ਕਰਤੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਆਪਾਂ ਤਿੱਖਾ ਵੀ ਕਰਾਂਗੇ ਤੇ ਵੱਡਾ ਵੀ ਕਰਾਂਗੇ। ਲਾਮਬੰਦੀ ਦੀ ਵੀ ਲੋੜ ਪਾਉਣੀ ਪੈਣੀ ਹੈ, ਮੇਰੀਆਂ ਕਈ ਕਿਸਾਨ ਕਈ ਮਜ਼ਦੂਰ ਜਥੇਬੰਦੀਆਂ ਨਾਲ ਗੱਲਬਾਤ ਹੋਈ ਆ, ਉਹਨਾਂ ਨੂੰ ਅਪੀਲ ਕੀਤੀ ਹੈ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਹਾਂ। ਮੈਂ ਉਹਨਾਂ ਨੂੰ ਇਹੀ ਕਿਹਾ ਵੀ ਅਸੀਂ ਭਾਂਡੇ ਨਾਲ ਨਹੀਂ, ਸਾਨੂੰ ਖੜਨਾ ਚਾਹੀਦਾ ਅੱਜ
ਜਿਹੜਾ ਇਹ ਗੱਲ ਕਰਦੇ ਆ ਫਰੀਡਮ ਆਫ ਸਪੀਚ ਦੀ ਗੱਲ ਕਰਦੇ ਆ, ਬੋਲਣ ਦੀ ਆਜ਼ਾਦੀ ਸਾਨੂੰ ਸੰਵਿਧਾਨ ਵੀ ਦਿੰਦਾ, ਉਹਨੂੰ ਦੱਬਣ ਦੀ ਜਿਹੜੀ ਗੱਲ ਹੋ ਰਹੀ ਉਹ ਇੱਕ ਥਾਂ ਨਹੀਂ ਹੋ ਰਹੀ, ਹਰ ਥਾਂ ਹੋ ਰਹੀ ਹੈ, ਉਹਦੇ ਲਈ ਅਸੀਂ ਆਪਣੀ ਆਵਾਜ਼ ਬੁਲੰਦ ਕਰਨੀ ਹੈ। ਸਾਨੂੰ ਇਸ ਕਰਕੇ ਅੱਜ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਬੇਸ਼ੱਕ ਅਸੀਂ ਵੱਖ ਵੱਖ ਵਿਚਾਰਧਾਰਾਵਾਂ ਦੇ ਲੋਕ ਹਾਂ, ਪਰ ਸਾਨੂੰ ਇਸ ਮੁੱਦੇ ਦੇ ਉੱਤੇ, ਕਿਉਂਕਿ ਜਦੋਂ ਕੋਈ ਵੀ ਆਵਾਜ਼ ਉੱਠੀ ਹੈ ਇਹ ਜ਼ੁਲਮ ਦੇ ਖਿਲਾਫ, ਉਹ ਪੰਜਾਬ 'ਚ ਉੱਠੀ ਹੈ, ਪੰਜਾਬ ਦੇ ਲੋਕ ਉੱਠੇ। ਸੋ ਇਸੇ ਕਰਕੇ ਜਿਹੜੀ ਅਰਥ ਹੈ ਇੱਥੋਂ ਦਾ, ਇੱਥੋਂ ਦੇ ਸਟੇਟ ਦੀ, ਸੈਂਟਰ ਦੀ, ਏਜੰਸੀਆਂ ਦੀ, ਹੱਥ ਹੁੱਕਾ ਬਣਿਆ ਹੋਇਆ ਭਗਵੰਤ ਅੱਜਕੱਲ੍ਹ ਸਟੇਟ ਦਾ, ਉਹ ਸਾਡੇ ਨੌਜਵਾਨ ਮੁੰਡਿਆਂ ਦੇ ਉੱਤੇ ਤੁਸੀਂ ਦੇਖੋਗੇ ਚੱਕ ਕੇ, ਇੱਥੇ ਕਰਤਪਾਲ ਵਰਗਿਆਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ, ਜਿਹਨੇ ਐਡਾ ਵੱਡਾ ਕ੍ਰਾਈਮ ਕੀਤਾ। ਸਾਡੇ ਮੁੰਡੇ 57 'ਚ ਵੀ ਕਹਿ ਕੇ ਮਹੀਨੇ ਤੋਂ ਅੰਦਰ ਆ, ਉਹ ਡਿਬਰੂਗੜ੍ਹ ਭੇਜੇ ਹੋਏ ਆ। ਪਰ ਇਹ ਬਾਈ ਸਾਡੀ ਗਲਤੀ ਹੈ, ਜੇ ਅਸੀਂ ਉੱਠ ਕੇ ਬੋਲੇ ਹੁੰਦੇ ਨਾ ਪਰ ਅੰਮ੍ਰਿਤਪਾਲ ਬਾਰੇ ਜਾਂ ਉਹ ਜਿਹੜੇ ਨੌਜਵਾਨ ਦੂਜੇ ਮੁੰਡੇ ਸਾਡੇ ਅੰਦਰ ਸਿੱਟੇ ਜਾ ਕੇ ਝੂਠੇ ਮੁਕੱਦਮੇ ਦੇ ਦੇ ਕੇ, ਤਾਂ ਅੱਜ ਆਹ ਨਾਲ ਆਉਣੀ ਨਹੀਂ ਸੀ। ਅਸੀਂ ਉਦੋਂ ਚੁੱਪ ਕਰਕੇ ਘਰਾਂ 'ਚ ਵੜ ਗਏ, ਇਹਨਾਂ ਨੇ ਡਰਾ ਹੀ ਇੰਨੇ ਲਈ, ਦਹਿਸ਼ਤ ਹੀ ਇੰਨੀ ਪਾ ਲਈ, ਇਹ ਡਰ, ਇਹ ਦਹਿਸ਼ਤ ਧੋਣ ਦੀ ਪੈਣੀ ਹੈ ਜੇ ਪੰਜਾਬ ਬਚਾਉਣਾ। ਤਾਂ ਨਹੀਂ, ਅਸੀਂ ਦੇਖ ਲਓ ਆਉਣ ਵਾਲੇ ਸਮੇਂ ਦੇ ਵਿੱਚ ਇਕੱਲੇ ਇਕੱਲੇ ਨੂੰ ਇਹ ਨਖੇੜ ਨਖੇੜ ਕੇ ਕਿਸੇ ਨੂੰ ਬਦਨਾਮ ਕਰ ਦੇਣਗੇ, ਕੋਈ ਨਾ ਕੋਈ ਇਲਜ਼ਾਮ ਲਾ ਕੇ। ਨਾ ਬਦਨਾਮ ਹੋਇਆ ਉਹਦੇ ਕੋਈ ਪਰਚਾ ਦੇਣਗੇ, ਨਾ ਪਰਚੇ ਵਾਲੀ ਕਹਾਣੀ ਸੂਤ ਹੋਈ ਮਰਵਾ ਦੇਣਗੇ। ਇਹ ਬੰਦੇ ਭਰਾ ਲਓ ਥੋੜੇ ਹੀ ਰਹਿ ਗਏ। ਤੁਹਾਨੂੰ ਅਪੀਲ ਆ, ਤੁਸੀਂ ਬਹੁਤ ਵੱਡੀ ਗਿਣਤੀ ਦਾ ਜ਼ਿਲ੍ਹਾ ਬਰਨਾਲੇ ਦੇ ਲੋਕ ਇਕੱਠੇ ਹੋਏ ਆ, ਇੱਥੋਂ ਇਹ ਗੱਲ ਦਾ ਐਲਾਨ ਕਰ ਦਿਓ ਕਿ ਇਸੇ ਸੰਗਰੂਰ ਬਰਨਾਲੇ ਨੇ ਇਹ ਭਗਵੰਤ ਦੀ, ਇਹ ਆਮ ਆਦਮੀ ਪਾਰਟੀ ਦੀ ਜੜ ਲਾਈ ਸੀ, ਇਹੀ ਸੰਗਰੂਰ ਇਹੀ ਬਰਨਾਲਾ ਪੱਟੂ। ਤੁਸੀਂ ਤਾਂ ਪੱਟ ਵੀ ਦਿੱਤੀ, 3 ਮਹੀਨੇ ਹੋਈ ਸਰਕਾਰ ਬਣੀ ਨੂੰ, ਜਦੋਂ ਇਹਨਾਂ ਦਾ ਬੰਦਾ ਹਰਾ ਕੇ ਦਿਖਾਤਾ ਸੀ, ਧੌਣ ਚੋਂ ਕਿੱਲਾ ਕੱਢਤਾ ਇਸ ਸੰਗਰੂਰ ਵਾਲੇ ਬਰਨਾਲੇ ਵਾਲਿਓ। ਪਰ ਉਹ ਜਲੰਧਰ ਵਾਲੇ ਸਾਡੇ ਹਾਲੇ ਸਮਝੇ ਨਹੀਂ ਇਹ ਗੱਲ ਨੂੰ, ਉਹ ਪਤਾ ਨਹੀਂ ਹਲੇ। ਚਲੋ ਉੱਥੇ ਇਹਨਾਂ ਨੇ ਹੱਥਕੰਡਾ ਅਪਣਾਇਆ, ਸਾਰਾ ਜ਼ੋਰ ਲਾਇਆ ਦਰਖਤ ਰਾਜੇ ਬਣਿੰਗਲ ਗਿਆ ਸਮਝੌਤੇ, ਸਾਰਾ ਤੰਤਰ ਉੱਥੇ ਲਾਇਆ ਇਹਨਾਂ ਨੇ, ਸਾਰੀ ਮਸ਼ੀਨਰੀ, ਸਾਰੀ ਅਫਸਰਸ਼ਾਹੀ, ਸਾਰੇ ਵਜ਼ੀਰ, 2 ਮੁੱਖ ਮੰਤਰੀ, MLA, ਸਰਪੰਚਾਂ ਨੂੰ ਡਰਾਇਆ ਧਮਕਾਇਆ, ਕੁੱਲ ਹੱਥਕੰਡਾ ਅਪਣਾ ਕੇ ਜਿੱਤੇ ਹੈ। ਕੋਈ ਗੱਲ ਨਹੀਂ, ਆ 24 ਆਉਂਦੀ ਹੈ ਸਵਾ ਉਹ 'ਚ ਲੋਕ ਇਹਦਾ ਵੀ ਜਵਾਬ ਦੇ ਦੇਣਗੇ। ਸੋ ਮੈਂ ਧੰਨਵਾਦ ਕਰਦਾ ਇਸ ਗੱਲ ਦੇ ਉੱਤੇ ਸਮੁੱਚੇ ਨਗਰ ਦਾ, ਪ੍ਰਬੰਧਕਾਂ ਦਾ, ਕਿਸਾਨ ਜਥੇਬੰਦੀਆਂ ਵੀ ਆਈਆਂ ਨੇ, ਜਦੋਂ ਉਹਨਾਂ ਦਾ, ਬਾਬਾ ਅਮਰੌਰ ਸਿੰਘ ਜੀ, ਸਾਰਾ ਨਗਰ ਬੈਠਾ, ਸਰਪੰਚਾਂ ਦੀਆਂ ਯੂਨੀਅਨਾਂ ਆਈਆਂ ਨੇ।